टीवी देख रहे सारे दर्शकों नूं मेरे वल्लों प्यार भरी सति श्री अकाल। मैं हाँ सिमरन ते लैके हाजिर हाँ एक खास शो जिसका नाम है द रियल हीरोज। दोस्तों इस शो दे विच असी तुहाडी मुलाकात उन्हां शख्सियतां दे नाल करवाउने हाँ जिन्हां ने साडे देश ते समाज लई कुछ हट के कीता होवे। ते अज मैं जिन्हां दी तुहाडे नाल मुलाकात करवाउण जा रही हाँ वह हज़ारां धीआं दे मापे बने ते उन्हां नूं इक आसरा दित्ता ते उन्हां दी लाइफ नूं इक सही दिशा दित्ती। दोस्तों मैं गल कर रही हाँ ज्योति स्वरूप फाउंडेशन दे फाउंडर डॉक्टर हरमिंदर सिंह जी। तो आओ उन्हां नाल गलबात करते हाँ तो जानते हाँ कि उन्होंने की कुछ किया है साडे समाज के लिए। सो वेलकम करते हैं उन्हों का। सत श्री अकाल सर, बहुत बहुत वेलकम तुहाडा साडे शो दे विच आण लई। ते सब तो पहला सर साडे अर्श टीवी की पूरी टीम वालों तुहानू सल्यूट है। तुसी इन्ना वड्डा काम कर रहे हो साडे समाज के लिए, इन्हां बच्चियां दे लई। ते मैं ते ए कहांगी कि कहिंदा हर कोई है बट इसनू निभाउंदा कोई कोई है, जिन्हां विच्चों सर तुसी हो। ते बहुत दिलों तुहानू धन्नवाद है तुसी इन्ना कर रहे हो। सो सर पहला मेरा सवाल, ज्योति स्वरूप कदों ते किवें तुसीं इनवेंट कीता, कदों तुहाडे माइंड विच आया कि हाँ की तुहानूं जरूरत महसूस होई कि हाँ तुहानूं ये आश्रम चलाना चाहिए या इन्हां बच्चियां नूं मैं सहारा दवां? ये जी मैं 98 दे स्टार्ट कीता सी। लड़कियां वास्ते तो मेरे जदों तो मैं अपने प्रोफेशन च आया है डॉक्टरी प्रोफेशन, उस तो बाद मेरे मन च ये सी कि जे परमात्मा मैनूं स्टैंड कर दे तो मैं जड़ियाँ लड़कियाँ नू नहीं कोई सामता है या कोई सड़कों उत्ते सुट जाता है या कोई हस्पताल सुट जाता है, मैं उन्हों का पालन पोषण करके उन्होंने एक नवा जीवन देवगा। ये मेरे मन च विचार सीगा स्टार्ट करन तो पहले जी। ते सर तुसी मतलब कि फिर कदों तो ये शुरू किया, तो किन्नियां बच्चियां ने इस वक्त तुहाडे इस आश्रम दे विच? मैं 98 स्टार्ट किया सी, एक रेंटेड कमरा लेके उदों मेरे पास सिर्फ चार बच्चियां सीगियां जिन्होंने लेके मैं स्टार्ट किया सी। ते फिर मैं 2 रूम सैट लिया, 3 रूम सैट लिया, फिर मेरे को बच्चे वधदे चले गए जी। हुण मेरे को 135 मेरी धीआं है जो मेरे को रहिंदियां है। ये हुण साडी जिहड़ी बिल्डिंग हैगी साडी अपनी है जी। ते सारे ही मेरे बच्चे जिहड़े आ स्कूल गोइंग है या कॉलेज। ते सर ये जिहड़ियां तुहाडियां बच्चियां ने ते ये मतलब जिद्दां तुसीं कहा कि चार बच्चियां तों तुसीं शुरुआत कीती, ते ओ चार बच्चियां जिहड़ियां ओ तुहानू किवें मिलियां? ओ इस तरह सी जी, मैं एक संस्था दे विच जाया करदा सी 91 तों। ओके। उत्थे मैडिकल हैल्प वास्ते जांदा सी। उत्थे ओ मेरे कोल ना एक दो लड़कियां दी दादी सी, माँ बाप नहीं सी, ते दो लड़कियां दी मदर सी, फादर नहीं सी। ओ उन्हां ने मेरे को कई वारी आना ते मैनूं कहना वी डॉक्टर साहब इन्हां साडी कुड़ियां बारे वी इन्हां संस्था वालिआं नूं कहो वी साडे बच्चिआं दी मदद करन जां इन्हां नूं एजुकेशन वगैरह वास्ते। तो उस संस्था वालों मैं कई बार अप्रोच किया लेकिन उन्होंने मैंने कहा भी लड़कियों की असं मदद नहीं करनी है। ओके। तो इस करके सू लड़कियों बारे गल ना करें। फिर मेरे मन च मैं सब उन्होंने कहा भी कई बार कि लड़कियों सिक्योरिटी की, लड़कियों एजुकेशन की ज्यादा लोड़ है। तो जो उन्होंने नहीं मनिया तो फिर मैं विचार कराया भी नहीं, मैं इन्होंने बच्चों चार ही लड़कियों, मेरे मन में विचार कोई नहीं कि संस्था चलानी है या संस्था चल रही, मैंने से भी चार लड़कियों मैं पढ़ावा ਇਹਨਾਂ ਨੂੰ ਐਜੂਕੇਸ਼ਨ ਦੇ ਕੇ ਜਿੰਨਾ ਕੁ ਮੇਰੇ ਤੋਂ ਹੋਇਆ ਮੈਂ ਕਰਾਂਗਾ। ਅਤੇ ਹੌਲੀ ਹੌਲੀ ਹੋਰ ਬੱਚੀਆਂ ਤੁਹਾਡੇ ਨਾਲ ਜੁੜਦੀਆਂ? ਹਾਂਜੀ, ਫਿਰ ਹੌਲੀ ਹੌਲੀ ਹੋਰ ਬੱਚੇ ਆਏ ਗਏ ਜਦ, ਅਤੇ ਲੋਕ ਵੀ ਜੁੜਦੇ ਗਏ ਨਾਲ ਜੀ। ਫਿਰ ਪਹਿਲਾਂ 1 ਰੂਮ ਸੀ, ਫਿਰ 2 ਰੂਮ ਸੈੱਟ ਲੈ ਲਿਆ, ਫਿਰ 3 ਰੂਮ ਲਿਆ, ਫਿਰ 3 ਰੂਮ ਸੈੱਟ 'ਚ ਮੇਰੇ ਕੋਲ 35 ਬੱਚੇ ਹੋ ਗਏ। ਅਤੇ ਸਰ ਜਿਵੇਂ ਤੁਸੀਂ ਕਿਹਾ ਕਿ ਹੌਲੀ ਹੌਲੀ ਤੁਹਾਡੇ ਨਾਲ ਲੋਕ ਵੀ ਜੁੜਦੇ ਗਏ, ਉਹ ਤੁਹਾਨੂੰ ਜਿਹੜੇ ਫਾਈਨੈਂਸ਼ੀਅਲੀ ਸਪੋਰਟ ਕਰਦੇ ਸੀ? ਹਾਂਜੀ, ਫਾਈਨੈਂਸ਼ੀਅਲ। ਤੇ ਸਰ ਉਹ ਕੌਣ ਕੌਣ ਨੇ ਜਿਹੜੇ ਹੁਣ ਤੱਕ ਤੁਹਾਡੇ ਨਾਲ ਫਾਈਨੈਂਸ਼ੀਅਲੀ ਤੁਹਾਨੂੰ ਸਪੋਰਟ ਕਰਦੇ ਰਹੇ ਨੇ? ਬਹੁਤ ਨੇ ਜੀ, ਹੁਣ ਤਾਂ ਬਹੁਤ ਜ਼ਿਆਦਾ। ਤੇ ਉਹਨਾਂ ਦਾ ਨਾਮ? ਹਾਂਜੀ, ਤਾਂ ਬਹੁਤ ਜ਼ਿਆਦਾ ਇੰਨੇ ਨਾਮ ਨਹੀਂ ਲਏ ਜਾਣੇ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਜੁੜੇ ਆ, ਜਿਹਨਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਮੇਰਾ ਸਾਥ ਦਿੱਤਾ, ਮੈਂ ਬਹੁਤ ਧੰਨਵਾਦ ਦਿਆਂ। ਤੇ ਸਰ ਹੁਣ ਤੱਕ ਮਤਲਬ ਕਿ ਹਰ ਮਹੀਨੇ ਦਾ ਕੀ ਖਰਚਾ ਆ ਜਾਂਦਾ ਤੁਹਾਡਾ ਅਤੇ ਕਿਵੇਂ ਮੈਨੇਜ ਕਰਦੇ ਹੋ ਉਹਨੂੰ? ਮੇਰਾ ਇਸ ਟਾਈਮ ਤਕਰੀਬਨ 5.5 ਲੱਖ ਰੁਪਏ ਪਰ ਮੰਥ ਸਾਡਾ ਖਰਚਾ ਆਉਂਦਾ। ਉਹਦੇ ਵਿੱਚ ਬੱਚਿਆਂ ਦੀ ਪੜ੍ਹਾਈ ਲਿਖਾਈ, ਰਹਿਣਾ, ਉਹਨਾਂ ਦੇ ਕੱਪੜੇ ਵਗੈਰਾ ਹੋਏ ਜਾਂ ਬਿਲਡਿੰਗ ਦੀ ਮੇਨਟੇਨੈਂਸ ਦਾ ਹੋਇਆ, ਸਾਰਾ ਮਿਲਾ ਕੇ ਆਉਂਦਾ। ਅਤੇ ਸਰ ਜਿਵੇਂ ਬੱਚਿਆਂ ਦੀ ਐਜੂਕੇਸ਼ਨ ਦੀ ਮੈਂ ਗੱਲ ਕਰਾਂ, ਤੁਸੀਂ ਕਿਹਾ ਕਿ ਕਾਲਜ ਵੀ ਜਾਂਦੀਆਂ ਨੇ, ਸਕੂਲ ਵੀ, ਅਤੇ ਕਿੱਥੋਂ ਤੱਕ ਤੁਸੀਂ ਸਟੱਡੀ ਪ੍ਰੋਵਾਈਡ ਕਰਦੇ ਹੋ?
ਜਿੱਥੇ ਤੱਕ ਮੇਰਾ ਬੱਚਾ ਪੜ੍ਹਨਾ ਚਾਹੇ ਓਕੇ ਮਤਲਬ ਹਰ ਫੀਲਡ ਦਾ ਬੱਚਾ ਮਤਲਬ ਕਿ ਜੋ ਵੀ ਉਹ ਕਰਨਾ ਚਾਹੇ ਉਹਨੂੰ ਇਹ ਫਰੀडम ਹੈ ਹਾਂ ਦੇਖੋ ਜੋ ਮੇਰੀਆਂ ਦੋ ਵੱਡੀਆਂ ਲੜਕੀਆਂ ਹੈਗੀਆਂ ਉਹ ਇਸ ਟਾਈਮ ਲਾ ਕਰ ਰਹੀਆਂ 4th ਇਅਰ ਚ ਉਹਨਾਂ ਨੇ ਹੁਣ ਪਿਛਲੇ 2 ਮਹੀਨੇ ਪਹਿਲਾਂ ਮੈਨੂੰ ਕਿਹਾ ਜੀ ਵੀ ਪਾਪਾ ਅਸੀਂ PCS ਦੀ ਤਿਆਰੀ ਕਰਨੀ ਜੁਡੀਸ਼ੀਅਲ ਜੀ ਅਸੀਂ ਉਹਨਾਂ ਦੋਨੋਂ ਬੱਚਿਆਂ ਤਿਆਰੀ ਕਰਵਾ ਰਹੇ ਮੈਂ ਉਹਨਾਂ ਨੂੰ ਕੋਚਿੰਗ ਐਕਸਟਰਾ ਕੋਚਿੰਗ ਮਿਲ ਰਹੀ ਹੈ ਬਾਹਰੋਂ ਨਿਊ ਦਿੱਲੀ ਤੋਂ ਦੇ ਆਨਲਾਈਨ ਆਉਂਦੇ ਹੈਗੇ ਜੀ ਲੈਕਚਰ ਆਉਂਦੇ ਤੇ ਕਰਦੇ ਹਾਂ ਤੇ ਸਰ ਉਸ ਤੋਂ ਬਾਅਦ ਅਗਰ ਬੱਚੀਆਂ ਜੌਬ ਕਰਨਾ ਚਾਹੁੰਦੀਆਂ ਨੇ ਤਾਂ ਉਹਨਾਂ ਨੂੰ ਫਰੀडम ਹੈ ਹਾਂਜੀ ਮੇਰੀ ਇਸ ਟਾਈਮ 18 ਲੜਕੀਆਂ ਜੌਬ ਕਰ ਰਹੀਆਂ ਓਕੇ ਦੋ ਮੋਹਾਲੀ ਦੇ ਵਿੱਚ ਹਾਂ ਬਾਕੀ ਅੰਮ੍ਰਿਤਸਰ ਹੈ ਜਲੰਧਰ ਹੈਗੀ ਹੈ ਅਤੇ 8 ਬੱਚਿਆਂ ਦਾ ਮੈਂ ਹੁਣ ਤੱਕ ਵਿਆਹ ਕਰ ਚੁੱਕਿਆ ਜਿਹੜੇ ਆਪਣੇ ਘਰਾਂ ਦੇ ਵਿੱਚ ਸੈਟਲ ਨੇ ਆਪਣੇ ਪਰਿਵਾਰਾਂ 'ਚ ਬੜੇ ਖੁਸ਼ ਨੇ ਅਤੇ ਸੈਕਿੰਡ ਇਹ ਹੈ ਕਿ ਅਸੀਂ ਇਹ ਨਹੀਂ ਕਰਦੇ ਕਿ ਜੀ ਜੋ ਚਲੋ ਤੁਹਾਡਾ ਵਿਆਹ ਹੋ ਗਿਆ ਹੁਣ ਤੁਹਾਡੀ ਛੁੱਟੀ ਅਸੀਂ ਤੁਹਾਨੂੰ ਨਹੀਂ ਮਿਲਣਾ ਉਹ ਇਹ ਇਹਨਾਂ ਦੇ ਪੇਕੇ ਹੈ ਉਹ ਛੁੱਟੀਆਂ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਆਉਂਦੀਆਂ ਉਹਨਾਂ ਦੇ ਕੋਈ ਪ੍ਰੋਗਰਾਮ ਹੁੰਦਾ ਅਸੀਂ ਜਾਂਦੇ ਹਾਂ ਕੋਈ ਬੱਚਾ ਜਾਂ ਕੋਈ ਹੋਰ ਪ੍ਰੋਗਰਾਮ ਹੈ ਅਸੀਂ ਉਹਨਾਂ ਸਾਰਾ ਕੁਝ ਜਿੱਦਾਂ ਇੱਕ ਮਾਂ ਬਾਪ ਸਭ ਕੁਝ ਦੇ ਕੇ ਆਉਂਦਾ ਆਪਣੀ ਧੀ ਨੂੰ ਸਾਰਾ ਕੁਝ ਦੇ ਕੇ ਆਉਂਦੇ ਹਾਂ ਤੇ ਸਰ ਜਦੋਂ ਬੱਚਾ ਅਡਲਟ ਹੋ ਜਾਂਦੀ ਹੈ ਬੱਚੀ ਤੇ ਮਤਲਬ ਉਹ ਅਲੱਗ ਰਹਿਣਾ ਚਾਹੁੰਦੀ ਹੈ ਤਾਂ ਉਹ ਰਹਿ ਸਕਦੀ ਹੈ ਜਾਂ ਫਿਰ ਜੋ ਜਾਂ ਫਿਰ ਜਿਹੜੀਆਂ ਬੱਚੀਆਂ ਆਫਟਰ ਗ੍ਰੈਜੂਏਸ਼ਨ ਜੌਬ ਕਰ ਰਹੀਆਂ ਨੇ ਫਿਰ ਵੀ ਉਹ ਇਸ ਸੰਸਥਾ ਨਾਲ ਜੁੜੀਆਂ ਰਹਿਣਾ ਚਾਹੁੰਦੀਆਂ ਨੇ ਉਹ ਕਿਵੇਂ ਕਰਦੇ ਹੋ ਨਹੀਂ ਬੱਚੀਆਂ ਜਿਹੜੀਆਂ ਦੇਖੋ ਇਹ ਉਹਨਾਂ ਦਾ ਘਰ ਹੈ ਜੀ ਜਦ ਤੱਕ ਉਹਦੀ ਸ਼ਾਦੀ ਨਹੀਂ ਹੋਣੀ ਉਹਨਾਂ ਨੇ ਇੱਥੇ ਹੀ ਰਹਿਣਾ ਆਹ ਜਿਸ ਤਰ੍ਹਾਂ ਜੌਬ 'ਚ ਬੱਚੇ ਨੂੰ ਬਾਹਰ ਰਹਿਣਾ ਪੈਂਦਾ ਉਹ ਰਹਿ ਜਾਂਦੇ ਬਾਹਰ ਰਹਿੰਦੇ ਨੇ ਬੱਚੇ ਸਾਡੇ ਅਤੇ ਫਿਰ ਮਤਲਬ ਉਹ ਆਉਂਦੇ ਵੀ ਹਾਂ 2-3 ਮਹੀਨੇ ਬਾਅਦ ਸਾਡੇ ਕੋਲ ਚੱਕਰ ਮਾਰ ਲੈਂਦੇ ਅਤੇ ਸਰ ਜਿਵੇਂ ਮੈਂ ਹੁਣ ਗੱਲ ਕਰਾਂ ਕਿ ਸਾਡੇ ਸਮਾਜ ਦੇ ਵਿੱਚ ਬਹੁਤ ਸੇ ਲੋਕ ਐਵੇਂ ਦੇ ਨੇ ਜਿਹੜੇ ਕੁੜੀਆਂ ਨੂੰ ਬਹੁਤ ਸਮਝਦੇ ਨੇ ਅਤੇ ਉਹ ਛੱਡ ਜਾਂਦੇ ਨੇ ਕੂੜੇਦਾਨ ਦੇ ਵਿੱਚ ਮੰਦਰ ਗੁਰਦੁਆਰਿਆਂ ਦੇ ਬਾਹਰ ਉਹਨਾਂ ਨੂੰ ਮਰਨ ਲਈ ਛੱਡ ਜਾਂਦੇ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਇਹ ਤਾਂ ਬਹੁਤ ਹੀ ਬੁਰਾ ਕੰਮ ਹੈ ਉਹ ਕਰਦੇ ਆ ਸਾਡੇ ਕੋਲ ਮੈਂ ਤੁਹਾਨੂੰ ਜਵਾਬ ਪਰ ਦਿੰਦਾ ਸਾਡੇ ਕੋਲ ਲੜਕੀ ਇਸ ਟਾਈਮ ਉਹ 2.5 ਸਾਲ ਦੀ ਹੈ ਉਹ ਅੱਜ ਤੋਂ 2.5 ਸਾਲ ਪਹਿਲਾਂ ਹੀ ਉਹਦਾ ਫਾਦਰ ਉਹਨੇ ਇੱਕ ਲਿਫਾਫੇ 'ਚ ਪਾ ਕੇ ਸੇਲ ਕਰ ਰਿਹਾ ਸੀ ਮੋਹਾਲੀ ਦੇ ਵਿੱਚ ਇਹਦੇ 'ਚ ਨਿਊਜ਼ 'ਚ ਕਾਫੀ ਆਇਆ ਅਤੇ ਉੱਥੇ ਉਹਨਾਂ ਪੁਲਿਸ ਨੇ ਪਕੜ ਲਿਆ ਉਹਨੂੰ ਉਸ ਤੋਂ ਬਾਅਦ ਜੋ ਬੱਚੀ ਸਾਡੇ ਕੋਲ ਆ ਗਈ ਮੈਨੂੰ ਇਹ ਨਹੀਂ ਸਮਝ ਆਉਂਦਾ ਲੋਕ ਇਹੋ ਜਿਹੇ ਕਿਉਂ ਕੰਮ ਕਰਦੇ ਉਸ ਬੱਚੀ ਨੇ ਦੱਸੋ ਕੀ ਵਿਗਾੜਿਆ ਸੀ ਆਪਣੇ ਬਾਪ ਦਾ ਕੀ ਵਿਗਾੜਿਆ ਸੀ ਆਪਣੀ ਮਾਂ ਦਾ ਉਹਦਾ ਕੀ ਵਿਗਾੜਿਆ ਸੀ ਉਹਦਾ ਅਤੇ ਇਹੋ ਜਿਹੇ ਕੰਮ ਜਿਹੜੇ ਲੋਕ ਕਰ ਪਾਓ ਮਾੜਾ ਕੰਮ ਬਹੁਤ ਹੀ ਮਾੜਾ ਕੰਮ ਠੀਕ ਹੈ ਜੇ ਬੱਚਾ ਨਹੀਂ ਪਾਲ ਹੁੰਦਾ ਤੁਸੀਂ ਇਹ ਝਾੜੇ ਸੁੱਟ ਦਿੰਦੇ ਹੋ ਜਾਂ ਕਿਤੇ ਸੁੱਟਦੇ ਹੋ ਜਾਨਵਰ ਕੋਈ ਖਾ ਜਾਏ ਉਹਨਾਂ ਨੂੰ ਉਸ ਦੀ ਬਜਾਏ ਤੁਸੀਂ ਸਾਡੀ ਸੰਸਥਾ ਨੂੰ ਸੰਭਾਲ ਦਿਉ ਅਸੀਂ ਆਪੇ ਪਾਲ ਲਾਂਗੇ ਜੇ ਅੱਜ ਅਸੀਂ ਸਾਡੀ ਸੰਸਥਾ ਕੋਲ 135 ਬੱਚੇ ਹੈ ਮੈਂ ਕਹਿੰਦਾ 1000 ਬੱਚਾ ਵੀ ਲੜਕੀ ਮੇਰੇ ਕੋਲ ਆ ਜਾਏ ਜਿਹੜੀ ਬੇਆਸਰਾ ਹੈ ਜਿਹਨੂੰ ਕੋਈ ਨਹੀਂ ਸੰਭਾਲਦਾ ਹੈ ਮੈਂ ਬੈਠਾ ਮੈਨੂੰ ਫੰਡ ਦਾ ਕੋਈ ਟੈਨਸ਼ਨ ਨਹੀਂ ਮੈਨੂੰ ਜੇ ਅੱਜ ਮੈਂ 2 ਘਰ ਮੰਗਦਾ 2 ਘਰ ਹੋਰ ਮੰਗ ਲਾਂਗਾ ਜਾਂ ਮੰਗਣੇ ਤੇ ਹੀ ਆ ਗਏ ਨੇ ਪਰ ਉਹ ਬੱਚੀ ਨੂੰ ਮੈਂ ਬਾਹਰ ਨਹੀਂ ਛੱਡਾਂਗਾ ਜਾਂ ਮਤਲਬ ਬਿਨਾਂ ਐਜੂਕੇਸ਼ਨ ਤੇ ਨਹੀਂ ਕਿਉਂਕਿ ਮੇਰਾ ਏਮ ਹੀ ਜ਼ਿੰਦਗੀ ਦਾ ਇਹ ਹੈਗਾ ਕਿ ਹਰ ਲੜਕੀ ਜਿਹੜੀ ਦਾ ਕੋਈ ਜਿਹੜਾ ਕੋਈ ਆਸਰਾ ਨਹੀਂ ਹੈਗਾ ਜਾਂ ਜਿਹਨੂੰ ਕੋਈ ਨਹੀਂ ਸੰਭਾਲਦਾ ਮੈਂ ਉਹਨੂੰ ਸੰਭਾਲਾਂ ਪੜ੍ਹਾਵਾਂ ਲਿਖਾਵਾਂ ਚੰਗੀ ਫੈਮਿਲੀ 'ਚ ਵਿਆਹ ਕਰਾਂ ਤਾਂ ਕਿ ਉਹ ਇੱਕ ਸਮਾਜ ਦੀ ਲਾਈਨ 'ਚ ਆ ਜਾਵੇ ਅਤੇ ਸਰ ਤੁਸੀਂ ਕੀ ਏਜ ਗਰੁੱਪ ਦੇ ਬੱਚਿਆਂ ਨੂੰ ਕਿੰਨੀ ਏਜ ਦੇ ਗਰੁੱਪ ਦੇ ਬੱਚੇ ਨੇ ਜਿਹੜੇ ਤੁਸੀਂ ਅਡੋਪਟ ਕਰਦੇ ਹੋ ਸਾਡੇ ਕੋਲ ਜੰਮਦੇ ਆ ਜਾਂਦੇ 2-2 ਦਿਨ ਦੇ ਆ ਜਾਂਦੇ ਆ 5 ਸਾਲ ਦੇ ਵੀ ਆ ਜਾਂਦੇ 6 ਸਾਲ ਦੇ ਵੀ ਆ ਜਾਂਦੇ ਜਿਸ ਏਜ 'ਚ ਬੱਚੇ ਨੂੰ ਲੋੜ ਪੈ ਗਈ ਭਾਵੇਂ ਉਹ ਅਡਲਟ ਹੋਵੇ ਨਹੀਂ 18 ਤੋਂ ਨੀਚੇ ਓਕੇ 18 ਤੋਂ ਨੀਚੇ ਹਾਂ 18 ਸਾਲ ਤੋਂ ਬੱਚੇ ਨੂੰ ਫਿਰ ਉਹ ਹੋ ਜਾਂਦਾ ਨਾ ਕਿ ਉਹ ਬੱਚਾ ਜਿੱਥੇ ਮਰਜ਼ੀ ਜਾ ਕੇ ਰਹਿ ਸਕਦਾ ਨਾਲੇ ਫਿਰ ਜਿਹੜਾ ਬੱਚਾ ਛੋਟਾ ਸਾਡੇ ਕੋਲ ਆ ਜਾਂਦਾ ਉਹ ਅਸੀਂ ਉਹਨੂੰ ਆਪਣੇ ਮੁਤਾਬਕ ਢਾਲ ਲੈਂਦੇ ਹਾਂ ਕਿਉਂਕਿ ਬੱਚਾ ਪੜ੍ਹਨਾ ਹੈ ਕਿੱਦਾਂ ਬੋਲਣਾ ਕਿੰਨਾ ਉੱਠਣਾ ਕਿਸ ਤਰ੍ਹਾਂ ਹੈਗਾ ਸਾਰਾ ਅਤੇ ਸਰ ਜੇ ਮੈਂ ਬੱਚੀਆਂ ਦੀ ਸੇਫਟੀ ਦੀ ਗੱਲ ਕਰਾਂ ਤਾਂ ਉਹਦੇ ਲਈ ਕੀ ਰੂਲਸ ਨੇ ਦੇਖੋ ਸਾਡੇ ਇੱਥੇ ਤਾਂ CCTV ਕੈਮਰੇ ਲੱਗੇ ਹੋਏ ਸਿਕਿਉਰਿਟੀ ਗਾਰਡ ਸਾਡੇ ਕੋਲ ਹੈਗਾ ਜਿਹੜੇ ਸਭ ਨੂੰ ਵਧੀਆ ਮੈਂ ਇੱਕ ਗੱਲ ਕੀਤੀ ਜਾਂ ਮੈਂ ਆਪਣੇ ਵੱਲੋਂ ਜੋ ਵਧੀਆ ਕੀਤੀ ਹੈ ਕਿ ਇੱਥੇ ਜੈਂਟਸ ਕੋਈ ਰਾਤ ਨੂੰ ਨਹੀਂ ਰਹਿੰਦਾ ਜਿੰਨੇ ਸਾਡੇ ਵਰਕਰ ਹੈ ਸਾਰੇ ਲੇਡੀਜ਼ ਵਰਕਰ ਹੈਗੇ ਜਿਹੜੇ ਸਾਡੇ ਕੇਅਰ ਟੇਕਰ ਹੈ 24 ਓਵਰ ਰਹਿੰਦੇ ਉਹ ਵੀ ਲੇਡੀਜ਼ ਹੈਗੇ ਇਹ ਸਭ ਨਾਲੋਂ ਪਹਿਲੀ ਗੱਲ ਹੈਗੀ ਸੈਕਿੰਡ ਜਿੰਨੇ ਸਾਡੇ ਬੱਚੇ ਸਕੂਲਾਂ ਦੇ ਵਿੱਚ ਜਾਂਦੇ ਸਾਡੀ ਆਪਣੀ ਬੱਸਿਸ ਜਾਂਦੇ ਹੈ ਜਾਂ ਸਕੂਲ ਬੱਸਿਸ ਜਾਂਦੇ ਉਹਨਾਂ ਸਕੂਲ ਬੱਸ 'ਚ ਹੀ ਜਾਣਾ ਬੱਸ 'ਚ ਜਾਣਾ ਹੈਗਾ ਇੱਥੇ ਤੱਕ ਤਾਂ ਅਸੀਂ ਪ੍ਰੋਵਾਈਡ ਕੀਤਾ ਹੈ
ਤੇ ਜਿਵੇਂ ਸਾਡੀ ਫੈਮਿਲੀ ਦੇ ਵਿੱਚ ਹੁੰਦਾ ਹੈ ਕਿ ਕੁੜੀਆਂ ਲਈ ਇੱਕ ਟਾਈਮ ਲਿਮਿਟ ਹੁੰਦੀ ਹੈ ਕਿ ਤੁਸੀਂ ਇੰਨੇ ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਜਾਣਾ ਜਾਂ ਇਕੱਲੇ ਬਾਹਰ ਨਹੀਂ ਜਾਣਾ, ਤਾਂ ਇੱਥੇ ਦੀਆਂ ਜਿਹੜੀਆਂ ਬੱਚੀਆਂ ਉਹਨਾਂ ਲਈ ਐਵੇਂ ਦਾ ਕੋਈ ਰੂਲ? ਅੱਜ ਇਕੱਲੇ ਤਾਂ ਬਾਹਰ ਜਾਂਦੇ ਹੀ ਨਹੀਂ ਹੈ, ਸਾਡੇ ਜਿਹੜੇ ਕੇਅਰ ਟੇਕਰਸ ਹੈ ਜੀ ਉਹਨਾਂ ਨੇ ਨਾਲ ਜਾਣਾ ਜੇ ਬਾਹਰ ਜਾਣਾ ਹੈਗਾ ਬਾਹਰ ਘੁੰਮਣ ਵਾਸਤੇ। ਵੈਸੇ ਮੈਕਸੀਮਮ ਬੱਚੇ ਸਾਡੇ ਅੰਦਰ ਹੀ ਰਹਿੰਦੇ ਆ ਸਾਰੇ, ਇੱਥੇ ਪਲੇ ਗਰਾਊਂਡ ਹੈਗਾ, ਇੱਥੇ ਇਹਨਾਂ ਦਾ ਤੁਸੀਂ ਦੇਖਿਆ ਹੋਣਾ ਕਿ ਨੀਚੇ ਸਾਡੇ ਕੰਪਿਊਟਰ ਲੈਬ ਵਗੈਰਾ ਹੈਗੇ, ਸਾਰਾ ਕੁਛ ਅੰਦਰ ਹੀ ਹੈਗਾ, ਹਰ ਚੀਜ਼ ਅਸੀਂ ਇੱਥੇ ਪ੍ਰੋਵਾਈਡ ਕਰਦੇ ਹਾਂ। ਅਤੇ ਅਗਰ ਬੱਚਿਆਂ ਦਾ ਮਨ ਹੋਵੇ ਕਿਤੇ ਬਾਹਰ ਘੁੰਮਣ ਜਾਣ ਦਾ, ਅਤੇ ਉਹਦੇ ਲਈ ਤੁਸੀਂ ਕੀ ਕਰਦੇ ਹੋ ਫਿਰ? ਅਸੀਂ ਸਾਲ ਦੇ ਵਿੱਚ 4-5 ਇਹਨਾਂ ਦੇ ਟ੍ਰਿਪ ਲਗਾਉਂਦੇ, ਹੁਣ ਤਾਂ ਕਰੋਨਾ ਕਰਕੇ 5-7 ਮਹੀਨੇ ਵੀ ਨਹੀਂ ਜਾ ਹੋਇਆ, ਲੇਕਿਨ ਸਾਲ ਦੇ ਵਿੱਚ ਅਸੀਂ 4-5 ਟ੍ਰਿਪ ਇਹਨਾਂ ਦੇ ਲਗਵਾ ਦਿੰਦੇ ਹਾਂ। ਹਿੱਲ ਸਟੇਸ਼ਨ ਦਾ ਲਗਵਾ ਦਿੰਦੇ ਹਾਂ, ਗੁਰਦੁਆਰਾ ਸਾਹਿਬ ਦਾ ਲਗਵਾ ਦਿੰਦੇ ਹਾਂ, ਜਾਂ ਹੋਰ ਜਿਹੜੇ ਘੁੰਮਣ ਵਾਲੀ ਜਗ੍ਹਾ ਉਸ ਸਾਰੇ ਨੂੰ ਇਕੱਠੇ ਲੈ ਕੇ ਜਾਂਦੇ ਹਾਂ। ਅਤੇ ਸਰ, ਤੁਹਾਡੀ ਵਾਈਫ ਦਾ ਤੁਹਾਡੇ ਨਾਲ ਇਹਦੇ ਇਸ ਜਿਹੜੀ ਮੁਹਿੰਮ ਤੁਸੀਂ ਚਲਾਈ ਹੈ ਉਹਨਾਂ ਦਾ ਕੀ ਰੋਲ ਹੈ? ਮੇਰੀ ਫੈਮਿਲੀ ਮੇਰੇ ਨਾਲ ਬਹੁਤ ਕੋਆਪਰੇਟਿਵ ਹੈ, ਤੁਹਾਨੂੰ ਪਤਾ ਫੈਮਿਲੀ ਕੋਆਪਰੇਟਿਵ ਨਾ ਹੋਵੇ ਤਾਂ ਬੰਦਾ ਕੋਈ ਕੰਮ ਨਹੀਂ ਕਰ ਸਕਦਾ। ਬਿਲਕੁਲ। ਮੇਰੇ ਵਾਈਫ ਪਹਿਲਾਂ ਗੌਰਮੈਂਟ ਜੋਬ ਕਰਦੇ ਸੀਗੇ, ਗੌਰਮੈਂਟ ਹਾਈ ਸਕੂਲ ਟੀਚਰ ਸੀਗੇ, ਉਦੋਂ ਥੋੜ੍ਹਾ ਉਹਨਾਂ ਦਾ ਇੱਧਰ ਰੁਝਾਨ ਘੱਟ ਸੀ ਕਿਉਂਕਿ ਸਕੂਲ ਟਾਈਮ ਆਊਟ ਜਿਹਾ ਹੁੰਦਾ ਸੀ, ਉਹਨਾਂ 4 ਵਜੇ ਆਉਣਾ ਅਤੇ ਵਿੱਚ ਘੱਟ ਆਉਣਾ ਸੀ, ਲੇਕਿਨ ਇਹ ਹੈ ਕਿ ਹੁਣ ਮੇਰੇ ਵਾਈਫ ਵੀ ਸਵੇਰੇ ਵੀ ਅੱਜ ਆ ਕੇ ਗਏ, ਹੁਣ ਇੱਕ ਟਾਈਮ ਉਹਨਾਂ ਨੇ ਸ਼ਾਮੀ 4 ਵਜੇ ਤੋਂ ਬਾਅਦ ਇੱਥੇ 5-6 ਘੰਟੇ ਲਗਾ ਕੇ ਜਾਣਾ, ਬੱਚਿਆਂ ਨਾਲ ਐਜੂਕੇਸ਼ਨ ਬਾਰੇ ਉਹਨਾਂ ਨੂੰ ਦੱਸਣਾ ਜਾਂ ਹੋਰ ਜਿਹੜੇ ਉਹਨਾਂ ਨੂੰ ਬੈਠ ਕੇ ਅੱਛੀ ਗੱਲਾਂ ਦੱਸਣੀ। ਫੈਮਿਲੀ ਦਾ ਮੇਰਾ ਪੂਰਾ ਸਾਥ ਹੈ, ਮੇਰਾ ਬੇਟਾ ਹੈ ਉਹ ਮੇਰੇ ਜਿਸ ਤਰ੍ਹਾਂ ਕੋਈ ਜਿਹੜੇ ਇੱਥੇ ਆਫੀਸ਼ੀਅਲ ਕੰਮ ਹੈਗੇ ਆ, ਮੇਲ ਵਗੈਰਾ ਕਰਨੀ ਹੈ ਜਾਂ ਕੋਈ, ਉਹ ਸਾਰਾ ਮੇਰਾ ਬੇਟਾ ਦੇਖ ਲਉਂਗਾ। ਓਕੇ। ਅਤੇ ਸਰ, ਸਟੱਡੀ ਤੋਂ ਇਲਾਵਾ ਬੱਚਿਆਂ ਲਈ ਹੋਰ ਐਕਟੀਵਿਟੀਜ਼ ਕਿਹੜੀਆਂ ਕਿਹੜੀਆਂ ਨੇ? ਅਸੀਂ ਇਹਨਾਂ ਨੂੰ ਸਟਿਚਿੰਗ ਸਿਖਾਉਂਦੇ ਹਾਂ ਜੀ, ਬਾਕੀ ਹੋਰ ਜਿਸ ਤਰ੍ਹਾਂ ਬੱਚੇ ਗੇਮ ਵਗੈਰਾ ਕਰਦੇ ਹੈਗੇ ਜੀ, ਉਹ ਇਸ ਤਰ੍ਹਾਂ ਦਾ ਹੈਗਾ ਸਰ। ਅਤੇ ਮਤਲਬ ਕਿ ਕੋਈ ਜਿਵੇਂ ਸਪੋਰਟਸ ਵਿੱਚ ਜਾਂ ਕੋਈ ਆਰਟ ਵਿੱਚ ਜਾਣਾ ਚਾਹੁੰਦਾ ਤਾਂ ਉਹਨਾਂ ਲਈ ਤੁਸੀਂ ਕੀ ਕਰਦੇ ਹੋ? ਸਪੋਰਟਸ ਸਾਡੇ ਬੱਚੇ ਹੈਗੇ ਤਾਂ ਉੱਥੇ ਹੈਗੇ ਸਕੂਲਾਂ 'ਚ, ਉਹਨਾਂ ਨੇ ਕੀ ਕਹਿੰਦੇ ਸਟੇਟ ਲੈਵਲ ਖੇਡੇ ਹੋਏ ਸਾਡੇ ਬੱਚੇ, ਉਹਨਾਂ ਨੂੰ ਖੁੱਲ੍ਹੀ ਛੁੱਟੀ ਹੈ ਜੋ ਇਸ ਪਾਸੇ ਜਾਣਾ ਚਾਹੁੰਦੇ। ਅਤੇ ਸਰ, ਜੇ ਮੈਂ ਗੱਲ ਕਰਾਂ ਕਿ ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਹਾਂ ਠੀਕ ਹੈ ਇਹ ਕਰ ਰਹੇ ਨੇ ਕੰਮ ਕਰ ਰਹੇ ਨੇ, ਹੈ ਨਾ, ਅਤੇ ਜਿਹੜੇ ਲੋਕ ਨੇ ਜਦੋਂ ਅਸੀਂ ਇੱਕ ਸਹੀ ਰਾਹ 'ਤੇ ਚੱਲਦੇ ਹਾਂ ਅਤੇ ਉਹ ਰਾਹ ਔਖਾ ਵੀ ਬਹੁਤ ਹੁੰਦਾ, ਅਤੇ ਤੁਹਾਡੇ ਲਈ ਕੀ ਡਿਫੀਕਲਟੀਜ਼ ਨੇ ਜਿਹੜੀਆਂ ਤੁਹਾਡੀ ਲਾਈਫ ਦੇ ਵਿੱਚ ਆਈਆਂ ਇਸ ਸਾਰੇ ਸਫ਼ਰ ਦੇ ਦੌਰਾਨ? ਦੇਖੋ, ਸਟਾਰਟਿੰਗ ਦੇ ਵਿੱਚ ਤਾਂ ਮੈਨੂੰ ਬੜੀ ਪ੍ਰੋਬਲਮ ਸੀਗੀ, ਫੰਡਿੰਗ ਦੀ ਪ੍ਰੋਬਲਮ ਸੀਗੀ, ਕਿਉਂਕਿ ਮੈਂ ਜਦੋਂ ਇਹ ਸਟਾਰਟ ਕੀਤਾ ਜਾਂ ਪਰਮਾਤਮਾ ਨੇ ਮੇਰੇ ਤੋਂ ਸਟਾਰਟ ਕਰਵਾਇਆ, ਮੈਂ ਪਰਮਾਤਮਾ ਅੱਗੇ ਇੱਕ ਬੇਨਤੀ ਕੀਤੀ ਸੀ ਕਿ ਮੈਂ ਕਿਸੇ ਤੋਂ ਮੰਗਣ ਨਹੀਂ ਜਾਣਾ ਜੀ, ਅੱਜ ਵੀ ਮੈਂ ਮੰਗਣ ਨਹੀਂ ਜਾਂਦਾ। ਮੇਰੇ ਮੈਨੂੰ ਇੰਨਾ ਵਾਹਿਗੁਰੂ 'ਚ ਵਿਸ਼ਵਾਸ ਹੈ ਕਿ ਜਿਸ ਨੇ ਇੰਨੇ ਇਹ ਬੱਚੇ ਇਸ ਭੇਜੇ ਹੈਗੇ ਉਹਨਾਂ ਨੂੰ ਖਾਣਾ ਮੇਰਾ ਪਰਮਾਤਮਾ ਮੇਰਾ ਵਾਹਿਗੁਰੂ ਆਪਣੇ ਆਪ ਦੇਗਾ। ਪਰ ਅੱਜ ਤੱਕ ਮੈਂ ਡੋਰ ਟੂ ਡੋਰ ਮੰਗਣ, ਨਾ ਸਾਡਾ ਕੋਈ ਇੰਪਲਾਈ ਨਾ ਸਾਡਾ ਕੋਈ ਮੈਂਬਰ, ਡੋਰ ਟੂ ਡੋਰ ਕੁਲੈਕਸ਼ਨ ਕਰਨ ਨਹੀਂ ਗਿਆ। ਜਿਸ ਨੂੰ ਚੰਗਾ ਲੱਗਦਾ ਕਿ ਹਾਂ ਵੀ ਇਹ ਠੀਕ ਹੈ ਕੰਮ ਜਾਂ ਇੱਥੇ ਬੱਚੇ ਨੂੰ ਲੋੜ ਹੈਗੀ, ਉਹ ਮੈਨੂੰ ਖੁਦ ਫੋਨ ਕਰਦੇ ਨੇ ਵੀ ਡਾਕਟਰ ਸਾਹਿਬ ਕਿਸ ਚੀਜ਼ ਦੀ ਲੋੜ ਹੈ ਸਾਨੂੰ ਦੱਸੋ, ਅਤੇ ਅਸੀਂ ਉੱਦਾਂ ਇਕੱਠੇ ਕਰਦੇ ਹਾਂ। ਸੈਕਿੰਡ ਇਹ ਹੈ ਕਿ ਸਟਾਰਟਿੰਗ ਦੇ ਵਿੱਚ ਤੁਹਾਨੂੰ ਪਤਾ ਕਿ ਲੋਕਾਂ ਦੀ ਗੱਲਾਂ ਬਹੁਤ ਕਰਦੇ ਵੀ ਆਹ ਕੀ ਕਰਨ ਲੱਗ ਗਿਆ, ਅਤੇ ਕਈ ਮੇਰੇ ਦੋਸਤ ਸੀਗੇ ਯਾਰ ਤੂੰ ਤਾਂ ਚੰਗੇ ਪ੍ਰੈਕਟਿਸ ਸੀਗੀ ਤੂੰ ਡਾਕਟਰ ਹੋ ਗਿਆ ਕਿ ਕਿਹੜੇ ਪਾਸੇ ਚੱਲ ਪਿਆ, ਲੇਕਿਨ ਮੈਂ ਮੇਰੇ ਮਨ 'ਚ ਜੋ ਧਾਰਨਾ ਸੀਗੀ ਨਹੀਂ ਮੈਂ ਬੱਚਿਆਂ ਨੂੰ ਨਾਸ ਨਹੀਂ ਫਿਰਨ ਦੇਣਾ ਲੜਕੀ ਨੂੰ ਖਾਸ ਕਰਕੇ, ਲੇਕਿਨ ਅੱਜ ਉਹੀ ਲੋਕ ਆ ਉਹੀ ਜਿਹੜੇ ਉਹ ਮੇਰੇ ਨਾਲ ਹੈ, ਹਾਂ ਵੀ ਬਹੁਤ ਵਧੀਆ ਹੋ ਰਿਹਾ ਅੱਛਾ ਹੋ ਰਿਹਾ। ਅਤੇ ਸਰ, ਤੁਹਾਡੇ ਆਸ਼ਰਮ ਦੇ ਵਿੱਚ ਕੁੜੀਆਂ ਹੀ ਕਿਉਂ ਮੁੰਡੇ ਕਿਉਂ ਨਹੀਂ? ਮੈਂ ਤੁਹਾਨੂੰ ਦੱਸਿਆ ਡਿਸਟ੍ਰਿਕਟ ਮੋਹਾਲੀ ਦੇ ਵਿੱਚ ਮੇਰੇ ਹਿਸਾਬ ਨਾਲ 6-7 ਆਸ਼ਰਮ ਹੈਗੇ ਜੀ, ਉਹ ਸਾਰੇ ਲੜਕਿਆਂ ਦੇ, ਲੜਕਿਆਂ ਦੇ, ਲੜਕੀਆਂ ਦਾ ਸਿਰਫ ਇੱਕ ਆਸ਼ਰਮ। ਓਕੇ। ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਡਰ ਹੈ ਕਿ ਨਹੀਂ ਹਾਲੇ ਲੜਕੀਆਂ, ਹਾਲਾਂਕਿ ਲੜਕੀਆਂ ਨੂੰ ਜ਼ਿਆਦਾ ਲੋੜ ਹੈਗੀ ਹੈ, ਸੰਭਾਲਣ ਦੀ ਲੋੜ ਹੈ, ਸਿਕਿਉਰਿਟੀ ਦੀ ਲੋੜ ਹੈ, ਪਰ ਖਾਸ ਕਰ ਐਜੂਕੇਸ਼ਨ ਦੀ ਲੋੜ ਹੈ ਬੱਚੇ ਜੀ। ਅਤੇ ਫਿਰ ਮੇਰਾ ਵਿਚਾਰ ਇਹ ਸੀ ਕਿ ਵੀ ਤੁਹਾਨੂੰ ਮੈਂ ਦੱਸਿਆ ਸ਼ੁਰੂ ਤੋਂ ਮੈਨੂੰ ਇਹ ਸੀ ਕਿ ਮੈਂ ਲੜਕੀਆਂ ਨੂੰ ਹੀ ਐਜੂਕੇਸ਼ਨ ਦੇਣੀ ਹੈ ਜਾਂ ਲੜਕੀਆਂ ਨੂੰ ਹੀ ਪਾਲਣਾ ਹੈ, ਤਾਂ ਇਸ ਕਰਕੇ ਫਿਰ ਮੈਂ ਲੜਕੀਆਂ ਦਾ ਆਸ਼ਰਮ ਬਣਿਆ।
ਸਰ ਤੁਹਾਨੂੰ ਲੱਗਦਾ ਹੈ ਕਿ ਜਿੰਨੀ ਰਿਸਪੈਕਟ ਤੁਹਾਨੂੰ ਮਿਲਣੀ ਚਾਹੀਦੀ ਹੈ ਕਿ ਸਮਾਜ ਤੁਹਾਨੂੰ ਉਨੀ ਰਿਸਪੈਕਟ ਦੇ ਰਿਹਾ ਹੈ? ਦੇਖੋ ਇਸ ਤਰ੍ਹਾਂ ਰਿਸਪੈਕਟ ਤਾਂ ਜਿਹੜੀ ਹੈ ਨਾ ਉਹ ਪਰਮਾਤਮਾ ਇੱਜ਼ਤ ਤਾਂ ਪਰਮਾਤਮਾ ਦਿੰਦਾ ਹੈ। ਤੁਸੀਂ ਇੱਥੇ ਬੱਚਿਆਂ ਨੂੰ ਪ੍ਰੋਵਾਈਡ ਕਰਵਾਏ, ਲੈਪਟੋਪ ਪ੍ਰੋਵਾਈਡ ਕਰਵਾਏ ਨੇ, ਲਾਇਬ੍ਰੇਰੀ ਬਣੀ ਹੋਈ ਹੈ ਅਤੇ ਉਹਨਾਂ ਨੂੰ ਕਿਤੇ ਹੋਰ ਜਾਣ ਦੀ ਜ਼ਰੂਰਤ ਨਹੀਂ ਪੈਂਦੀ। ਅਤੇ ਅੱਗੇ ਚੱਲ ਕੇ ਤੁਸੀਂ ਹੋਰ ਇਹਨੂੰ ਅੱਛਾ ਬਣਾਉਣਾ ਚਾਹੋ ਤਾਂ ਹੋਰ ਤੁਸੀਂ ਕੀ ਸੋਚਦੇ ਹੋ ਕਰਨ ਲਈ? ਕੁਝ ਪਹਿਲਾਂ ਤਾਂ ਇਹ ਹੈ ਕਿ ਮੇਰੀ ਜਿਹੜੀ ਨਾ ਇੱਛਾ ਹੁੰਦੀ ਹੈ ਜਾਂ ਮੇਰੇ ਉਹ ਹੈਗਾ ਵਿਚਾਰ ਹੈ ਕਿ ਮੇਰੀ ਬੱਚੀਆਂ ਕੋਲ ਕਿਸੇ ਚੀਜ਼ ਦੀ ਕਮੀ ਨਾ ਹੋਵੇ। ਐਜੂਕੇਸ਼ਨ ਪੱਖੋਂ ਵੀ ਜਿਹੜੀ ਚੀਜ਼ ਦੀ ਲੋੜ ਹੈ ਦੇ ਕੇ ਦਿੰਦਾ, ਜੇ ਟਿਊਸ਼ਨ ਪੱਖੋਂ ਵੀ ਮੈਂ ਇਹਨਾਂ ਨੂੰ ਕਹਿਣਾ ਜਿਹੜੀ ਚੀਜ਼ ਟਿਊਸ਼ਨ ਪੜ੍ਹਨੀ ਮੈਨੂੰ ਦੱਸੋ ਮੈਂ ਪ੍ਰੋਵਾਈਡ ਕਰਾਂਗਾ। ਤਾਂ ਮੈਂ ਚਾਹੁੰਦਾ ਮੇਰੇ ਬੱਚੇ ਇਹ ਨਾ ਕਹਿਣ ਵੀ ਨਹੀਂ ਬਾਕੀ ਦੇ ਬੱਚੇ ਆਹ ਕੁਛ ਹੈ ਸਾਡੇ ਕੋਲ ਨਹੀਂ ਹੈਗਾ, ਉਹ ਨਹੀਂ ਮੈਂ ਕਰਨ ਦਿੰਦਾ। ਸੈਕਿੰਡ ਇਹ ਹੈ ਕਿ ਮੇਰੇ ਕੋਲ ਹਰ ਸਾਲ ਬੱਚੇ ਸਾਡੇ ਕੋਲ ਵੱਧ ਜਾਂਦੇ ਆ। ਜਦੋਂ ਮੈਂ ਇਸ ਬਿਲਡਿੰਗ ਦੇ ਵਿੱਚ ਵੀ ਆਇਆ ਅਤੇ ਉਦੋਂ ਮੇਰੇ ਕੋਲ 55 ਬੱਚੇ ਸੀਗੇ, ਅੱਜ 135 ਹੈਗੇ, ਉਹ 'ਚੋਂ 8 ਵਿਆਹ ਹੋ ਗਏ, 43 ਹੋਣੇ ਸੀ। ਅਤੇ ਸਾਨੂੰ ਇਸ ਟਾਈਮ ਜਿਹੜੀ ਨਾ ਇੰਨਾ ਮਤਲਬ ਕਿ ਫੰਡ ਚਾਹੀਦਾ ਹੈ ਕਿ ਅਸੀਂ ਹੋਰ ਜਗ੍ਹਾ ਲੈ ਸਕੀਏ ਤਾਂ ਕਿ ਆਉਣ ਵਾਲੇ ਦਿਨਾਂ 'ਚ ਸਾਡੇ ਕੋਲ ਬੱਚਾ ਕੋਈ ਆਵੇ ਅਸੀਂ ਰਿਫਿਊਜ਼ ਨਾ ਕਰ ਸਕੀਏ ਉਹਨੂੰ। ਕਿਉਂਕਿ ਕੋਈ ਵੀ ਆਉਂਦਾ ਹੈ ਜਾਂ ਕੋਈ ਬੱਚੇ ਨੂੰ ਲੋੜ ਪੈਂਦੀ ਹੈਗੀ ਜੋ ਬੇਸਹਾਰਾ ਤਾਂ ਹੀ ਆਉਂਦਾ। ਅਤੇ ਇਹ ਮੇਰੀ ਇੱਛਾ ਹੈ ਕਿ ਮੈਨੂੰ ਹੋਰ ਜਗ੍ਹਾ ਮੈਂ ਲਵਾਂ ਅਤੇ ਹੋਰ ਇਨਫਰਾਸਟ੍ਰਕਚਰ ਬਣਾਵਾਂ ਤਾਂ ਕਿ ਮੈਂ ਹੋਰ ਮੈਕਸੀਮਮ ਬੱਚੇ ਨੂੰ ਇੱਥੇ ਐਜੂਕੇਟ ਕਰ ਸਕਾਂ। ਅਤੇ ਸਰ ਜੇ ਕਿਸੇ ਨੇ ਤੁਹਾਡੇ ਆਸ਼ਰਮ 'ਚੋਂ ਬੱਚਿਆਂ ਨੂੰ ਅਡੋਪਟ ਕਰਨਾ ਹੋਵੇ ਤਾਂ ਉਹਦੀ ਪਰਮਿਸ਼ਨ ਹੈ? ਜਿਹੜੀ ਅਡੋਪਸ਼ਨ ਹੈ ਜੀ ਉਹ ਗੌਰਮੈਂਟ ਕੋਲ ਹੈ, ਗੌਰਮੈਂਟ ਏਜੰਸੀ ਹੈਗੀ ਕਾਰਾ। ਓਕੇ, ਲੋਕ ਉੱਥੇ ਅਪਲਾਈ ਕਰਦੇ ਫਿਰ ਜਦੋਂ ਨੰਬਰ ਆ ਜਾਂਦਾ ਜੇ ਸਾਡੇ ਕੋਲ ਬੱਚਾ ਅਡੋਪਸ਼ਨ ਵਾਸਤੇ ਅਸੀਂ ਲਿਖ ਕੇ ਦੇ ਦਿੰਦੇ ਗੌਰਮੈਂਟ DC ਆਫਿਸ 'ਚ ਵੀ ਸਾਡੇ ਕੋਲ ਇੰਨਾ ਆਹ ਬੱਚਾ ਸਾਡੇ ਕੋਲ ਅਡੋਪਸ਼ਨ ਵਾਸਤੇ ਹੈਗਾ, ਉਹ ਫਿਰ ਇੱਥੋਂ ਅਡੋਪਸ਼ਨ ਹੋ ਜਾਂਦੇ ਆ। ਅਤੇ ਅਡੋਪਸ਼ਨ ਤੋਂ ਬਾਅਦ ਤੁਸੀਂ ਉਹ ਬੱਚੀ ਦਾ ਮਤਲਬ ਕਿ ਧਿਆਨ ਰੱਖਦੇ ਹੋ ਕਿ ਹਾਂ ਕਿਵੇਂ ਉਹਨੂੰ ਟ੍ਰੀਟ ਕੀਤਾ ਜਾ ਰਿਹਾ, ਕਿਵੇਂ ਰੱਖਿਆ ਜਾ ਰਿਹਾ? ਨਹੀਂ, ਇਸ ਤਰ੍ਹਾਂ ਕਿ ਅਡੋਪਸ਼ਨ ਦੀ ਜਿਹੜੀ ਏਜੰਸੀ ਆ ਉਹ ਗੌਰਮੈਂਟ ਦੀ ਆਪਣੀ ਏਜੰਸੀ ਹੈਗੀ, ਜਦੋਂ ਇੱਥੋਂ ਸਾਡੇ ਕੋਲ ਬੱਚਾ ਅਡੋਪਸ਼ਨ ਵਾਸਤੇ ਉਹ ਏਜੰਸੀ ਚਲੇ ਜਾਂਦਾ ਜਿਸ ਤਰ੍ਹਾਂ ਲੁਧਿਆਣੇ ਕੋਲ ਹੈਗੀ ਗੌਰਮੈਂਟ ਸੈਂਟਰ ਹੈਗੇ ਅਡੋਪਸ਼ਨ ਸੈਂਟਰ, ਉਸ ਤੋਂ ਬਾਅਦ ਸਾਡੇ ਨਾਲ ਬੱਚੇ ਦਾ ਨਹੀਂ ਸਾਨੂੰ ਨਹੀਂ ਪਤਾ ਲੱਗਦਾ ਬੱਚਾ ਕਿੱਥੇ ਗਿਆ ਕਿੱਥੇ ਨਹੀਂ ਗਿਆ, ਇਹ ਉਹ ਏਜੰਸੀ ਵਾਲੇ ਜਾਣਦੇ ਵੀ ਬੱਚਾ ਕਿੱਥੇ ਗਿਆ ਕਿੱਥੇ ਨਹੀਂ ਗਿਆ। ਪਰ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਸੇਫਟੀ ਦੇ ਪੱਖੋਂ ਤੁਹਾਨੂੰ ਇਸ ਚੀਜ਼ ਦਾ ਵੀ ਧਿਆਨ ਰੱਖਣਾ ਚਾਹੀਦਾ ਕਿਉਂਕਿ ਸਾਡੇ ਦੇਸ਼ ਵਿੱਚ ਬੱਚੀਆਂ ਦੇ ਨਾਲ ਬਹੁਤ ਹੀ ਕੁਕਰਮ ਹੋ ਰਹੇ ਨੇ, ਸਾਨੂੰ ਨਹੀਂ ਪਤਾ ਕਿ ਕੌਣ ਕਿਸ ਭੇਸ ਵਿੱਚ ਲੁਕਿਆ ਹੋਇਆ? ਨਹੀਂ, ਤੁਹਾਡੀ ਗੱਲ ਤਾਂ ਠੀਕ ਹੈ, ਲੇਕਿਨ ਗੌਰਮੈਂਟ ਦੇ ਐਸੇ ਰੂਲ ਹੈ ਜੀ। ਜੀ, ਕਿਉਂ ਸਾਡੇ ਕੋਲ ਬੱਚੇ 4-5 ਬੱਚੇ ਸਾਡੇ ਕੋਲ ਗਏ ਅਡੋਪਸ਼ਨ ਵਾਸਤੇ ਇੱਥੋਂ, ਅਤੇ ਅਸੀਂ ਜੇ ਨੈਕਸਟ ਉਹਨੂੰ ਫੋਨ ਨੰਬਰ ਵੀ ਲੈਂਦੇ ਵੀ ਸਾਨੂੰ ਦੱਸੋ ਬੱਚਾ ਕਿੱਥੇ ਗਿਆ, ਉਹ ਕਹਿੰਦੇ ਵੀ ਨਹੀਂ ਹੋ ਸਕਦਾ, ਅਸੀਂ ਅੱਗੇ ਡਿਸਕਲੋਜ਼ ਨਹੀਂ ਕਰ ਸਕਦੇ ਬੱਚਾ ਕਿੱਥੇ ਗਿਆ। ਅਤੇ ਸਰ ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਰੀਆਂ ਬੱਚੀਆਂ ਜਿਨ੍ਹਾਂ ਨੂੰ ਤੁਸੀਂ ਵਿਆਹ ਵੀ ਦਿੱਤਾ, ਅਤੇ ਜਿਵੇਂ ਕੁੜੀਆਂ ਵਿਆਹ ਤੋਂ ਬਾਅਦ ਆਪਣੇ ਪੇਕੇ ਘਰ ਆਉਂਦੀਆਂ ਨੇ ਅਤੇ ਉਹ ਵੀ ਇਸੇ ਤਰ੍ਹਾਂ ਇੱਥੇ ਆਉਂਦੀਆਂ, ਜਿੱਦਾਂ ਕੋਈ ਤਿਉਹਾਰ ਹੁੰਦਾ ਜਿਵੇਂ ਸਪੈਸ਼ਲੀ ਕੁੜੀਆਂ ਦੇ ਜਿਵੇਂ ਤਿਉਹਾਰ ਹੁੰਦੇ ਨੇ, ਕਰਵਾ ਚੌਥ ਹੋ ਗਿਆ, ਤੀਆਂ ਦਾ ਤਿਉਹਾਰ, ਤਾਂ ਉਹ ਇੱਥੇ ਆਉਂਦੀਆਂ ਨੇ? ਉਹ ਬੱਚਾ ਬੱਚਿਆਂ ਨੂੰ ਜਦੋਂ ਗਰਮੀਆਂ ਛੁੱਟੀ ਹੁੰਦੀ ਉਦੋਂ ਲੈ ਆਉਂਦੀ ਹੈ। ਸੈਕਿੰਡ ਇਹ ਹੈ ਕਿ ਅਸੀਂ ਜਦੋਂ ਵੀ ਕੋਈ ਉਹਨਾਂ ਦੇ ਘਰੇ ਫੰਕਸ਼ਨ ਹੁੰਦਾ ਜਾਂ ਜਿਸ ਤਰ੍ਹਾਂ ਅਸੀਂ ਸਾਲ ਬਾਅਦ ਅਸੀਂ ਇੱਥੇ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ ਆਪਣੇ ਆਸ਼ਰਮ ਦੇ, ਅਸੀਂ ਉਹਨਾਂ ਸਾਰਿਆਂ ਨੂੰ ਬੁਲਾ ਲੈਂਦੇ, ਸਾਰੇ ਇੱਥੇ ਆਉਂਦੇ, ਜਾਂ ਉਹਨਾਂ ਦੇ ਘਰੇ ਕੋਈ ਫੰਕਸ਼ਨ ਹੁੰਦਾ ਜਿਸ ਤਰ੍ਹਾਂ ਦੀਵਾਲੀ ਦੇ ਮੌਕੇ ਅਸੀਂ ਸਾਲ 'ਚ ਇੱਕ ਵਾਰੀ ਪੱਕਾ ਜਾਣਾ ਸਾਰੀਆਂ ਬੱਚਿਆਂ ਦੇ ਘਰੇ, ਉਹਨਾਂ ਨੂੰ ਮਿਠਾਈ ਵਗੈਰਾ, ਛੋਟੇ ਬੱਚੇ ਨੂੰ ਕੱਪੜੇ ਵਗੈਰਾ ਦੇ, ਕਿਉਂਕਿ ਆਪਣੇ ਸਮਾਜ ਦੇ ਵਿੱਚ ਨਾ ਇੱਕ ਗੱਲ ਹੈਗੀ ਕਿ ਲੜਕੀ ਜਿਹੜੀ ਹੈ ਉਹ ਚਾਹੇ ਕਰੋੜਪਤੀ ਦੇ ਘਰ ਵਿਆਹੀ ਹੋਵੇ ਲੇਕਿਨ ਉਹ ਹਮੇਸ਼ਾ ਉਹਨੂੰ ਇੱਛਾ ਹੁੰਦੀ ਮੇਰਾ ਫਾਦਰ ਮੇਰੇ ਵਾਸਤੇ ਕੁਛ ਲੈ ਗਿਆ। ਇਸ ਕਰਕੇ ਅਸੀਂ ਹਰ ਬੱਚੇ ਦੇ ਘਰ ਜਾ ਕੇ ਕੋਈ ਕਿਸੇ ਤਿਉਹਾਰ 'ਤੇ ਜਾ ਕੇ ਦੇਖ ਲਾਂਗੇ। ਸੋ ਸਰ ਜਿਵੇਂ ਸਾਡੇ ਸਮਾਜ ਵਿੱਚ ਇਹ ਕਿਹਾ ਜਾਂਦਾ ਹੈ ਕਿ ਕੁੜੀ ਇੱਕ ਜ਼ਿੰਮੇਦਾਰੀ ਹੈ, ਅਤੇ ਸਾਡੇ ਜਿਹੜੇ ਖੁਦ ਦੇ, ਮੈਂ ਇੱਕ ਖੁਦ ਕੁੜੀ ਹਾਂ ਤਾਂ ਮੇਰੇ ਘਰ ਦੇ ਵੀ ਜੇ ਮੈਂ ਕਿਸੇ ਦੇ ਘਰ ਜਾਂਦੀ ਹਾਂ ਆਪਣੇ ਰਿਲੇਟਿਵਸ ਦੇ ਘਰ ਤਾਂ ਉਹ ਕਹਿ ਦਿੰਦੇ ਕਿ ਹਾਂ ਇਹਨੂੰ ਕੁਛ ਨਾ ਹੋਵੇ, ਇਹ ਸਾਡੀ ਜ਼ਿੰਮੇਵਾਰੀ ਆ, ਇੰਨੇ ਦਿਨਾਂ ਲਈ ਸਾਡੇ ਕੋਲ ਆਈ ਆ। ਤੁਸੀਂ ਇੰਨੇ ਸਾਲਾਂ ਤੋਂ ਇਹਨਾਂ ਬੱਚਿਆਂ ਨੂੰ ਆਪਣੇ ਕੋਲ ਆਪਣਾ ਇੱਕ ਆਸਰਾ ਦਿੱਤਾ ਹੋਇਆ, ਤੁਹਾਨੂੰ ਕਦੀ ਇਹ ਡਰ ਲੱਗਾ ਹੋਵੇ ਜਾਂ ਕਦੀ ਤੁਹਾਨੂੰ ਐਂ ਲੱਗਾ ਹੋਵੇ ਕਿ ਕਿਤੇ ਮੈਂ ਕੁਛ ਗਲਤ ਤਾਂ ਨਹੀਂ ਕਰ ਰਿਹਾ ਜਾਂ ਮੇਰੇ ਤੋਂ ਕੋਈ ਗਲਤੀ ਨਾ ਹੋ ਜਾਵੇ, ਇਸ ਚੀਜ਼ ਦਾ ਡਰ? ਦੇਖੋ ਆਪਣੇ ਵੱਲੋਂ ਤਾਂ ਅਸੀਂ ਕੋਈ ਅਸੀਂ ਗੱਲ ਨਹੀਂ ਕਰਦੇ, ਗਲਤੀ ਨਹੀਂ ਕਰਦੇ, ਹਾਂ ਜ਼ਿੰਮੇਵਾਰੀ ਬਹੁਤ ਹੈ ਜੀ, ਲੇਕਿਨ
ਵਾਹਿਗੁਰੂ ਦੀ ਇੰਨੀ ਕਿਰਪਾ ਕਿ ਮੇਰੇ ਬੱਚੇ ਸਾਰੇ ਠੀਕ ਨੇ ਜੀ, ਸਾਰੇ ਐਜੂਕੇਸ਼ਨ ਵਾਲ ਨੇ, ਸਾਰੇ ਕਹਿਣਾ ਮੰਨਦੇ ਆ, ਇਸ ਕਰਕੇ ਮੈਨੂੰ ਇੰਨਾ ਬਹੁਤਾ ਫਿਕਰ ਨਹੀਂ ਹੁੰਦਾ ਜੀ। ਅਤੇ ਸਰ ਤੁਹਾਡੇ ਜਿਹੜੇ ਮਤਲਬ ਕਿ ਜਿਹੜਾ ਇੱਥੇ ਤੁਸੀਂ ਸਭ ਕੁਝ ਫੈਸਿਲਿਟੀਜ਼ ਦਿੱਤੀਆਂ ਹੋਈਆਂ, ਅਤੇ ਉਹ ਕੀ ਸੁਵਿਧਾਵਾਂ ਨੇ ਇੱਥੇ ਬੱਚਿਆਂ ਨੂੰ? ਦੇਖੋ ਇਹ ਬੱਚਿਆਂ ਦਾ ਘਰ ਹੈਗਾ, ਘਰ 'ਚ ਹਰ ਚੀਜ਼ ਪ੍ਰੋਵਾਈਡ ਹੁੰਦੀ ਹੈ, ਸੇਮ ਚੀਜ਼ ਇੱਥੇ ਹੈਗੀ ਹੈ। ਬੱਚਿਆਂ ਵਾਸਤੇ ਅੱਛਾ ਕਿਚਨ ਹੈਗਾ, ਡਾਇਨਿੰਗ ਹਾਲ ਹੈਗਾ ਜਿੱਥੇ ਬੱਚਿਆਂ ਨੂੰ ਖੇਡਣ ਵਾਸਤੇ ਹੈਗਾ, ਕੰਪਿਊਟਰ ਲੈਬ ਹੈਗੀ ਹੈ, ਲਾਇਬ੍ਰੇਰੀ ਹੈਗੀ ਹੈ, ਬੱਚਿਆਂ ਨੂੰ ਅਸੀਂ ਡੋਰਮੈਟਰੀ ਰੂਮ ਬਣਾ ਕੇ ਦਿੱਤੇ ਹੋਏ ਹੈਗੇ, ਉਹ ਰੂਮ 'ਚ ਵੀ ਹਰ ਫੈਸਿਲਿਟੀ ਹੈ, ਏਸੀ ਵਗੈਰਾ ਲਗਵਾ ਕੇ ਦਿੱਤੇ ਹੋਏ, ਜਾਂ ਜਿਹਨਾਂ ਕਮਰੇ 'ਚ ਸਾਡੇ ਕੋਲ ਨਹੀਂ ਕਿਉਂਕਿ ਸਾਡੇ ਕੋਲ ਫੰਡ ਟ੍ਰੀਟਮੈਂਟ ਘੱਟ ਇੰਨੇ ਬਹੁਤੇ ਨਹੀਂ ਹੁੰਦੇ, ਅਤੇ ਉਹ ਅਸੀਂ ਜਿੰਨੇ ਸਾਡੇ ਕੋਲ ਲੱਗੇ ਅਸੀਂ ਏਸੀ ਲਗਵਾ ਦਿੱਤੇ, ਨੈਕਸਟ ਟਾਈਮ ਗਰਮੀ 'ਚ ਹੋਰ ਆ ਜਾਣਗੇ, ਸਕੂਲ ਲਗਾ ਦਾਂਗੇ, ਸਕੂਲ ਆਉਣ ਜਾਣ ਵਾਸਤੇ ਬੱਸਿਸ ਹੈਗੀਆਂ, ਠੀਕ ਹੈ, ਅਤੇ ਟੀਚਰ ਅਸੀਂ ਇਹਨਾਂ ਨੂੰ ਪ੍ਰੋਵਾਈਡ ਕੀਤੇ ਹੋਏ ਆ, ਟਿਊਸ਼ਨ ਵਾਸਤੇ, ਮੈਥ, ਸਾਇੰਸ, ਇੰਗਲਿਸ਼ ਵਗੈਰਾ ਛੋਟੇ ਬੱਚਿਆਂ ਨੂੰ ਲਾਉਣ ਵਾਸਤੇ। ਅਤੇ ਜਾਣ ਤੋਂ ਪਹਿਲਾਂ ਤੁਸੀਂ ਸਾਡੇ ਸਮਾਜ ਨੂੰ ਜਾਂ ਗਵਰਨਮੈਂਟ ਨੂੰ ਕੁਛ ਸੰਦੇਸ਼ ਦੇਣਾ ਚਾਹੁੰਦੇ ਹੋ ਜਾਂ ਕੁਛ ਵੀ ਜੋ ਤੁਸੀਂ ਕਹਿਣਾ ਚਾਹੋ? ਮੈਂ ਮੇਰੇ ਵੱਲੋਂ ਤਾਂ ਇੱਕ ਰਿਕੁਐਸਟ ਹੈ ਲੋਕਾਂ ਮੂਹਰੇ, ਪਬਲਿਕ ਕਰੇ, ਕਿ ਧੀਆਂ ਨੂੰ ਬਾਹਰ ਨਾ ਛੱਡੋ, ਬਾਹਰ ਸੁੱਟੋ ਨਾ ਛੋਟੇ ਛੋਟੇ ਬੱਚਿਆਂ, ਜਿਵੇਂ ਵੱਡੇ ਬੱਚੇ ਵੀ ਹੈਗੇ ਆ, ਜੇ ਤੁਸੀਂ ਨਹੀਂ ਉਹਨਾਂ ਨੂੰ ਪੜ੍ਹਾ ਸਕਦੇ, ਨਹੀਂ ਉਹਨਾਂ ਨੂੰ ਸਪੋਰਟ ਕਰ ਸਕਦੇ, ਸਾਡੀ ਸੰਸਥਾ ਜੋਤੀ ਸਰੂਪ ਕਰਨੇ ਆਸਰਾ, ਸਾਡੇ ਕੋਲ ਛੱਡੋ, ਅਸੀਂ ਬੱਚਿਆਂ ਨੂੰ ਸੰਭਾਲਾਂਗੇ, ਵੀ ਵਿਆਹਾਂਗੇ, ਵੀ ਪੜ੍ਹਾਵਾਂਗੇ, ਹਰ ਸਹੂਲਤ ਦੇਵਾਂਗੇ ਬੱਚਿਆਂ ਨੂੰ। ਸੈਕਿੰਡ ਇਹ ਕਿ ਮੈਨੂੰ ਪਬਲਿਕ ਦੀ ਸਪੋਰਟ ਦੀ ਲੋੜ ਜ਼ਿਆਦਾ ਹੈਗੀ ਹੈ, ਮੇਰੇ ਕੋਲ ਇਨਫਰਾਸਟ੍ਰਕਚਰ ਘੱਟ ਹੈਗਾ, ਮੇਰੇ ਕੋਲ ਡੋਨੇਸ਼ਨ ਘੱਟ ਹੈਗੀ ਹੈ, ਅਤੇ ਮੈਂ ਚਾਹੁੰਦਾ ਕਿ ਲੋਕ ਅੱਗੇ ਆਉਣ, ਸਪੋਰਟ ਕਰਨ, ਤਾਂ ਕਿ ਮੈਂ ਹੋਰ ਬੱਚਿਆਂ ਵਾਸਤੇ ਇਨਫਰਾਸਟ੍ਰਕਚਰ ਬਣਾ ਸਕਾਂ, ਜਗ੍ਹਾ ਲੈ ਸਕਾਂ, ਜਾਂ ਬੱਚਿਆਂ ਜਿਹੜੇ ਅੱਜ ਕਈ ਬੱਚੇ ਡੋਨੇਸ਼ਨ ਦੀ ਵਜ੍ਹਾ ਨਾਲ ਮੈਂ ਹਾਇਰ ਐਜੂਕੇਸ਼ਨ ਨਹੀਂ ਦੇ ਸਕਦਾ, ਮੈਂ ਉਹਨਾਂ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਦੇਵਾਂ, ਇਹਨਾਂ ਦਾ ਰਹਿਣਾ ਸਹਿਣਾ ਹੋਰ ਵਧੀਆ, ਹੁਣ ਨਾਲੋਂ ਵੀ ਹੋਰ ਵਧੀਆ ਹੋਵੇ, ਇਹ ਮੇਰੀ ਲੋਕਾਂ ਅੱਗੇ ਰਿਕੁਐਸਟ ਹੈਗੀ। ਬਹੁਤ ਚੰਗਾ ਲੱਗਾ ਸਰ ਤੁਹਾਡੇ ਨਾਲ ਮਿਲ ਕੇ, ਆਪਣੇ ਇੰਨੇ ਬਿਜ਼ੀ ਸ਼ਡਿਊਲ ਵਿੱਚੋਂ ਤੁਸੀਂ ਸਾਡੇ ਲਈ ਟਾਈਮ ਕੱਢਿਆ, ਬਹੁਤ ਚੰਗਾ ਲੱਗਾ। ਮੈਂ ਮੇਰੇ ਕੋਲ ਸ਼ਬਦ ਨਹੀਂ ਹੈ ਇਹ ਕਹਿਣ ਲਈ ਜੋ ਤੁਸੀਂ ਕੰਮ ਕਰ ਰਹੇ ਹੋ। ਇਜਾਜ਼ਤ ਮੰਗਦੀ ਹਾਂ ਹੁਣ ਤੁਹਾਡੇ ਕੋਲੋਂ, ਅਤੇ ਮੈਂ ਦਰਸ਼ਕਾਂ ਨੂੰ ਵੀ ਇਹ ਅਪੀਲ ਕਰਾਂਗੀ ਕਿ ਪਲੀਜ਼ ਪਲੀਜ਼ ਜਿੰਨਾ ਹੋ ਸਕੇ ਇਹਨਾਂ ਦੀ ਹੈਲਪ ਕਰੋ ਪਲੀਜ਼, ਕਿਉਂਕਿ ਇਹ ਬਹੁਤ ਵੱਡਾ ਕੰਮ ਕਰ ਰਹੇ ਨੇ। ਅਗਰ ਅਸੀਂ ਥੋੜ੍ਹਾ ਜਿਹਾ ਇਹਨਾਂ ਨੂੰ ਸਪੋਰਟ ਕਰੀਏ ਤਾਂ ਇਹਨਾਂ ਬੱਚਿਆਂ ਦੀ ਲਾਈਫ ਜਿਹੜੀ ਹੈ ਉਹ ਹੋਰ ਅੱਛੀ ਹੋ ਸਕਦੀ ਹੈ, ਅਤੇ ਬਹੁਤ ਸਾਰੀਆਂ ਦੁਆਵਾਂ ਸਾਨੂੰ ਮਿਲਣਗੀਆਂ। ਥੈਂਕ ਯੂ ਸਰ, ਬਹੁਤ ਬਹੁਤ ਥੈਂਕ ਯੂ। ਥੈਂਕ ਯੂ, ਮੈਂ ਅਰਸ਼ ਟੀਵੀ ਦੀ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੇ ਇੱਥੇ ਹੋਮ ਜੇ 'ਚ ਆਏ ਅਤੇ ਸਾਡੇ ਬੱਚਿਆਂ ਨੂੰ ਦਾ ਜੋ ਵੀ ਸੀਗਾ ਉਹ ਦਰਸ਼ਕਾਂ ਮੂਹਰੇ ਰੱਖਿਆ ਇਹਨਾਂ ਨੇ, ਅਤੇ ਮੈਂ ਉਮੀਦ ਕਰਦਾ ਕਿ ਲੋਕ ਸਾਡਾ ਸਾਥ ਦੇਣਗੇ, ਅਤੇ ਪਰਮਾਤਮਾ ਅੱਗੇ ਮੇਰੀ ਇਹੀ ਬੇਨਤੀ ਹੈ ਕਿ ਅਰਸ਼ ਟੀਵੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਅਤੇ ਸਾਡੇ ਵਰਗੇ ਇਹਨਾਂ ਬੱਚਿਆਂ ਦਾ ਮਦਦ ਕਰਦੇ ਰਹਿਣ। ਸੋ ਦੋਸਤੋ, ਇਹ ਸਨ ਡਾਕਟਰ ਹਰਮਿੰਦਰ ਸਿੰਘ ਜੀ, ਜਿਨ੍ਹਾਂ ਨਾਲ ਗੱਲ ਕਰਕੇ ਬਹੁਤ ਹੀ ਚੰਗਾ ਲੱਗਾ, ਰੂਹ ਨੂੰ ਇੱਕ ਸਕੂਨ ਮਿਲਿਆ। ਆਈ ਵਿਸ਼ ਕਿ ਵੱਧ ਤੋਂ ਵੱਧ ਲੋਕ ਇਹਨਾਂ ਦੀ ਹੈਲਪ ਕਰਨ, ਫਾਈਨੈਂਸ਼ੀਅਲੀ ਪਲੀਜ਼ ਇਹਨਾਂ ਦੀ ਹੈਲਪ ਕਰੋ, ਕਿਉਂਕਿ ਇਹ ਬਹੁਤ ਚੰਗਾ ਕੰਮ ਕਰ ਰਹੇ ਨੇ। ਅਤੇ ਮੈਂ ਉਮੀਦ ਕਰਦੀ ਹਾਂ ਕਿ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਹੋਰ ਲੋਕ ਵੀ ਅੱਗੇ ਆਉਣਗੇ, ਜਿਹੜੇ ਕਿ ਸਾਡੀਆਂ ਧੀਆਂ ਲਈ, ਕੁੜੀਆਂ ਲਈ ਇਸ ਸਮਾਜ ਨੂੰ ਸੁਧਾਰਨ, ਤਾਂ ਕਿ ਕੁੜੀਆਂ ਆਜ਼ਾਦ ਹੋ ਕੇ ਜੀ ਸਕਣ ਆਪਣੀ ਲਾਈਫ ਨੂੰ। ਅਤੇ ਹੁਣ ਮੈਂ ਤੁਹਾਡੇ ਕੋਲੋਂ ਇਜਾਜ਼ਤ ਮੰਗਦੀ ਹਾਂ, ਜਲਦੀ ਮਿਲਾਂਗੇ ਅਗਲੇ ਐਪੀਸੋਡ ਦੇ ਵਿੱਚ, ਤਦ ਤੱਕ ਤੁਸੀਂ ਦੇਖਦੇ ਰਹੋ ਅਰਸ਼ ਟੀਵੀ। ਅਤੇ ਮੈਨੂੰ ਹੁਣ ਇਜਾਜ਼ਤ ਦਿਓ, ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਅਤੇ ਨਾਲ ਦੀ ਨਾਲ ਫੇਸਬੁੱਕ 'ਤੇ ਵੀ ਸਾਨੂੰ ਫੋਲੋ ਕਰੋ। ਸੋ ਸਤਿ ਸ਼੍ਰੀ ਅਕਾਲ ਜੀ।